बाबूशाही टाइम सर दा स्वागत है। मैं बलजीत बल्ली, एडिटर बाबूशाही नेटवर्क। अज दुनिया दी वर्ल्ड दी बड़ी वड्डी खबर आई है कि अमेरिका नूं नवे राष्ट्रपति मिल गए ने, नवे प्रेसिडेंट मिले ने। डोनाल्ड ट्रंप दोबारा चुने गए ने यूएसए दे प्रेसिडेंट। बड़ी वड्डी डेवलपमेंट है अमेरिका दे प्रेसिडेंट नवा मिलना, क्योंकि अमेरिका दे जड़ी है जो पॉलिसीज जो फैसले करता है वह सारी दुनिया से असर पैदा है। सो इस करके उस ट्रंप के दोबारा बन का की असर पेगा, इंडिया ते यूएस के रिलेशन की असर पेगा, अमेरिका की पॉलिसी ते की असर पेगा, ये सारे मन सवाल है, चर्चा का विषय है। तो साढ़े नाल है इस वे तरनजीत सिंह संधू, जेडे के यूएसए दे विच इंडिया दे एम्बेसडर रहे ने। 2 बार उत्थे उन्हां दी पोस्टिंग रही है। ते इंटरनेशनल अफेयर्स दे माहर ने, बहुत एक्सपर्ट ने। उन्हां नाल गल करांगे, उन्हां तों जाणांगे इस अज दी जो वड्डी डेवलपमेंट है उस बारे। संधू साहब स्वागत है जी। सत श्री अकाल बल्ली साहब। ਤੁਸੀਂ ਵੈਸੇ ਤਾਂ ਅੱਜ ਤੁਹਾਨੂੰ ਸਾਰੇ ਹੀ ਤੁਹਾਡੇ ਵਿਊ ਲੈ ਰਹੇ ਹੋਣੇ ਆ ਇਸ ਮਸਲੇ ਤੇ, ਕਿਉਂਕਿ ਤੁਸੀਂ ਇੰਨਾ ਉੱਥੋਂ ਦੇ ਸਿਸਟਮ ਬਾਰੇ ਤੇ ਈਵਨ ਤੁਸੀਂ ਪਰਸਨਲੀ ਵੀ ਉਸ ਵੇਲੇ ਕੰਮ ਕੀਤਾ ਜਦੋਂ ਪਹਿਲਾਂ ਜਿਹੜੇ ਪ੍ਰੈਜ਼ੀਡੈਂਟ ਸੀਗੇ ਟਰੰਪ ਸੀਗੇ, ਤੇ ਅੱਜ ਦੀ ਇਸ ਰਿਐਕਸ਼ਨ, ਫਸਟ ਰਿਐਕਸ਼ਨ ਕੀ ਆ ਜਿਹੜੀ ਇਲੈਕਸ਼ਨ ਦਾ ਰਿਜ਼ਲਟ ਆਇਆ? ਦੇਖੋ ਬੱਲੀ ਸਾਹਿਬ, ਇਹ ਡੈਮੋਕ੍ਰੈਟਿਕ ਇਲੈਕਸ਼ਨ ਹੈ ਜੀ ਤੇ ਇਹੋ ਹੀ ਚੀਜ਼ ਦੱਸਦੀ ਹੈ ਕਿ ਜਿਸ ਤਰ੍ਹਾਂ ਆਪਣੇ ਇੰਡੀਆ 'ਚ जी ਇਲੈਕਸ਼ਨਾਂ ਹੁੰਦੀਆਂ ਨੇ, ਕੀਨਲੀ ਕੰਟੈਸਟਡ ਹੁੰਦੀਆਂ ਨੇ ਤੇ ਰਿਜ਼ਲਟ ਆਉਂਦੇ ਨੇ, ਕਈ जी ਵਾਰੀ ਸਾਨੂੰ ਉਹਦੇ 'ਚ ਹੈਰਾਨੀ ਵੀ ਹੁੰਦੀ ਹੈ, ਓਪੀਨੀਅਨ ਪੋਲਸ ਵੀ ਹੁੰਦੀਆਂ ਨੇ। जी ਸੋ ਇਹ ਵੀ ਇੱਕ जी ਇੰਪੋਰਟੈਂਟ ਇਲੈਕਸ਼ਨ ਸੀ, ਬਿਲਕੁਲ ਦੁਨੀਆ ਦੀ ਇੰਪੋਰਟੈਂਟ ਇਲੈਕਸ਼ਨ ਹੈ ਜਿਸ ਤਰ੍ਹਾਂ ਸਾਡੀ ਇਲੈਕਸ਼ਨ ਵੀ ਇੰਪੋਰਟੈਂਟ ਸੀਗੀ। ਲੇਕਿਨ ਇਹਦਾ ਕਈ ਇੰਪੈਕਟ ਹੋਏਗਾ, ਪਹਿਲਾਂ ਡੋਮੈਸਟਿਕਲੀ ਹੋਏਗਾ, जी ਫਿਰ ਬਾਹਰ ਦੂਸਰੀ ਦੇਸ਼ਾਂ 'ਚ ਵੀ ਇੰਪੈਕਟ ਹੁੰਦਾ ਆ, ਯੂਰਪ 'ਚ ਹੋਣਾ ਆ, जी ਇੰਡੋ ਪੈਸੀਫਿਕ 'ਚ ਹੋਣਾ ਆ। ਸਾਡੇ ਅਸੀਂ ਤਾਂ ਇੰਡੋ ਪੈਸੀਫਿਕ ਦੇ ਇੱਕ ਇੰਪੋਰਟੈਂਟ ਪਾਰਟ ਹੈ, जी ਤੁਹਾਨੂੰ जी ਪਤਾ ਕੁਆਡ ਦਾ ਬਹੁਤ जी ਅੱਗੇ ਵਧਿਆ ਸੀਗਾ ਜਦੋਂ ਪ੍ਰੈਜ਼ੀਡੈਂਟ ਬਾਈਡਨ ਪਿਛਲੀ ਵਾਰੀ ਸੀਗੇ, जी ਔਰ ਫਰਵਰੀ 2020 'ਚ जी ਪ੍ਰੈਜ਼ੀਡੈਂਟ ਬਾਈਡਨ ਭਾਰਤ ਆਏ ਸੀਗੇ ਸਟੇਟ हाँ जी ਵਿਜ਼ਿਟ 'ਚ, जी ਤੇ ਗੁਜਰਾਤ 'ਚ ਉਹਨਾਂ ਦੀ ਪਬਲਿਕ ਰਿਸੈਪਸ਼ਨ ਵੀ ਹੋਈ ਸੀਗੀ, जी ਬੜਾ जी हाँ ਅੱਛਾ ਪ੍ਰੋਗਰਾਮ ਸੀ, ਉਹਨਾਂ ਨੇ ਲਾਈਕ ਵੀ ਕੀਤਾ। जी ਤੋਂ ਸਾਡਾ ਜਿਹੜਾ ਰਿਲੇਸ਼ਨਸ਼ਿਪ ਹੈਗਾ ਆ, जी ਇਹ ਇੱਕ ਤਰ੍ਹਾਂ ਬਾਈ ਪਾਰਟੀਜ਼ਾਨ ਹੈ, ਮਤਲਬ ਕਿ ਦੋਵੇਂ ਪਾਰਟੀਆਂ ਨਾਲ ਅੱਛਾ ਹੈਗਾ ਹੈ। पर ਤੁਸੀਂ हाँ ਹਾਂਜੀ। सॉरी, हाँ तुझे करो, कर लो गल फिर मैं नहीं कर। नहीं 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 दसो दसो प्लीज, गो अहेड। बहुत अच्छा तुसी कहा, दोनों नाल भी अच्छा हैगा। पर जेड़ी देखो ना, जिस तरह अज हुण अपने प्राइम मिनिस्टर मोदी जी ने ट्वीट कीता है, जो वधाई दी है उन्होंने, कहा है मेरे मित्र ट्रंप नूं वधाई देना। मतलब उन्होंने एक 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 किस तरह का पर्सनल टच भी ओहदे च हैगी है। मतलब एक तो ऑफिशियल हुंदी है, एक ओहदे च ऑफिशियल, ते देखो प्रभाव ये बल्ली हैगा। साहब, जी ये रिलेशनशिप बहुत डीप रिलेशनशिप है, तुहाडे जी भी रिश्तेदार अमरीका च रहिंदे होंगे, इस हाँ जी करके आपां एक चीज नूं चुक के बिल्कुल अगे ना करिए। जी बिल्कुल तुहाडी गल सही है कि पर्सनल एस्पेक्ट ऑलवेज इंपॉर्टेंट रोल प्ले करदा, जी जी लेकिन जी वो ओवरऑल रिलेशनशिप नूं बिल्ड करन च करदा है। जी ठीक है। उन्होंने ये गल बाइडन साहब नाल भी कही हैगी है, ओके बाइडन ने ठीक भी कई बारी क्या हैगा कि मेरे अच्छे दोस्त, कई बारी पब्लिक स्टेटमेंट्स भी क्या हैगा। तो जी ये जड़ी रिलेशनशिप है, ये दो पार्ट होंगे, एक ते जेड़ा लॉन्ग ऑफिशियल टर्म इंपैक्ट है, एक जी। शॉर्ट टर्म इंपैक्ट है, और दोनों ही अच्छे होंगे। तुसी दोनों राष्ट्रपति नाल वाह पिया है, मतलब पर्सनली भी तुसी इन्हां नूं मिले, कोई पर्सनल थोड़ा कोई याद कोई इस तरह की, जिहड़ा जिहड़े ट्रंप नाल तुसी जदों मिलदे सी उन्हां दी कोई इस तरह की होवे, तुहानूं याद होवे किस तरह मिलदे सी, वो किन्ने निघे हैगे, किस तरह की कोई प्रभाव अपना। मैनू मैनू सब तो पहला, जदों मैं सब तो पहली बारी मिलिया उन्हां नूं, जी मेरी एक असाइनमेंट प्रधानमंत्री जी ने ते एक्सटर्नल अफेयर्स मिनिस्टर ने लगाई सी कि जी
ਉਹਨਾਂ ਨੂੰ ਪਰਸੂਏਡ ਕਰਨਾ ਆ ਕਿ ਜਿਹੜਾ ਭਾਰਤ ਦਾ ਟ੍ਰਿਪ ਸੀਗਾ ਹਾਂ ਜੀ ਉਹ ਫਰਵਰੀ ਚ ਲੈਣ। ਉਹ ਉਸ ਟਾਈਮ ਤੇ ਕਿਉਂਕਿ ਇਲੈਕਸ਼ਨਾਂ ਆ ਰਹੀਆਂ ਸੀਗੀਆਂ, ਜੀ ਤੁਹਾਨੂੰ ਪਤਾ ਕਈ ਉਹਨਾਂ ਐਡਵਾਈਜ਼ਰ ਹੁੰਦੇ ਨੇ, ਉਹਨਾਂ ਨੇ ਉਹਨਾਂ ਨੂੰ ਐਡਵਾਈਸ ਦਿੱਤੀ ਸੀ ਕਿ ਤੁਸੀਂ ਬਾਅਦ ਚ ਟ੍ਰਿਪ ਕਰਨਾ, ਨਵੰਬਰ ਚ ਕਰਨਾ। ਜੀ ਤੇ ਮੇਰਾ ਉਹਨਾਂ ਨਾਲ ਇੰਟਰੈਕਸ਼ਨ ਪਹਿਲੀ ਵਾਰੀ ਸੀ, ਇਹ ਸੀਗਾ ਕਿ ਉਹਨਾਂ ਨੂੰ ਪਰਸੂਏਡ ਕਰਨਾ, ਜੀ ਤੇ ਉਹ ਇੱਕ ਬੜਾ ਇੰਟਰਸਟਿੰਗ ਮੇਰੀ ਉਹਨਾਂ ਨਾਲ ਇੰਟਰੈਕਸ਼ਨ ਸੀ। ਇਹ ਇਲੈਕਸ਼ਨ ਜਿਹੜੀ ਸੀ ਇਹ ਬੜੀ ਇੰਟਰਸਟਿੰਗ ਇਲੈਕਸ਼ਨ ਸੀਗੀ, ਔਰ ਇਸ ਇਲੈਕਸ਼ਨ ਚ ਸਭ ਤੋਂ ਇੰਪੋਰਟੈਂਟ ਚੀਜ਼ ਜੋ ਸਾਹਮਣੇ ਆ ਰਹੀ ਹੈ ਉਹ ਇਕੋਨਮੀ ਦੀ ਸੀਗੀ, ਉਹ ਕੋਸਟ ਆਫ ਲਿਵਿੰਗ ਦੀ ਸੀਗੀ। ਸਾਡੀਆਂ ਇਲੈਕਸ਼ਨਾਂ ਚ ਵੀ ਦੁੱਧ ਦਾ, ਬ੍ਰੈਡ ਦਾ, ਜੋ ਆਪਾਂ ਰੋਜ਼ ਦਾ ਖਾਣਾ ਖਾਂਦੇ ਹਾਂ ਜਾਂ ਤੇਲ ਖਾਂਦੇ ਹਾਂ, ਉਹ ਬੜੀ ਸਿਗਨੀਫਿਕੈਂਟ ਰੋਲ ਪਲੇ ਕਰਦੀ। ਉਤਰਾ ਹੀ ਉਹ ਚੀਜ਼ ਅਮਰੀਕਾ ਚ ਪਲੇ ਕੀਤੀ, ਜੋ ਉੱਥੇ ਦੇ ਲੋਕਾਂ ਨੂੰ ਲੱਗਾ ਕਿ ਪ੍ਰੈਜੀਡੈਂਟ ਦੇ ਟਾਈਮ ਚ, ਪ੍ਰੈਜੀਡੈਂਟ ਟਰੰਪ ਦੇ ਟਾਈਮ ਤੇ ਸਾਡੀ ਇਕਨੋਮਿਕ ਜ਼ਿੰਦਗੀ ਬੈਟਰ ਸੀਗੀ। ਹਾਂ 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 ਤੇ ਉਹਨਾਂ ਨੇ ਉਹ ਇੱਕ ਇੰਪੋਰਟੈਂਟ ਐਸਪੈਕਟ ਰਿਹਾ ਆ ਜਿਹਦੇ ਚ ਉਹਨਾਂ ਨੇ ਇਹ ਰੋਲ ਪਲੇ ਕੀਤਾ। ਦੇਖੋ ਦੇਖੋ ਮੈਂ ਤੁਹਾਨੂੰ ਤਦੇ ਇਕਨੋਮਿਕ ਕਿਹਾ ਕਿ ਇਕਨੋਮਿਕ ਨੇ ਇੰਪੋਰਟੈਂਟ ਰੋਲ ਪਲੇ ਕੀਤਾ। ਤੁਹਾਨੂੰ ਪਤਾ ਹੈ ਕਿ ਜਿਸ ਤਰ੍ਹਾਂ ਵੇਰਵਾ ਆਏਗਾ ਕਿ ਇੰਡੀਪੈਂਡੈਂਟ ਵੋਟਰਾਂ ਨੇ ਵੀ ਐਤਕਾਂ ਉਹਨਾਂ ਨੂੰ ਵੋਟ ਪਾਈ ਹੈ, ਤੋ ਉਹ 3% ਦਾ ਵੋਟ ਦਾ ਫਰਕ ਪਿਆ ਆ। ਔਰ ਐਤਕਾਂ ਜੋ ਇਨੀਸ਼ੀਅਲ ਜੋ ਫਿਗਰ ਆ ਰਹੀਆਂ ਨੇ ਉਹ ਤੋਂ ਇਹ ਵੀ ਲੱਗ ਰਿਹਾ ਕਿ ਪਾਪੂਲਰ ਵੋਟ ਵੀ ਸ਼ਾਇਦ ਇਹਨਾਂ ਦੇ ਹੱਕ 'ਚ ਜਾਏਗੀ। ਸੋ ਉਹਦੇ 'ਚ ਬੱਲੀ ਸਾਹਿਬ ਜੋ ਕੋਸਟ ਆਫ ਲਿਵਿੰਗ ਹੈਗੀ ਹੈ, ਕਿਉਂਕਿ ਬਲਕ ਵੋਟਰ ਤਾਂ ਉਹੀ ਹੁੰਦਾ ਨਾ, ਸੋ ਜਿਹੜੀ ਉਹਨਾਂ ਨੂੰ ਵੋਟ ਮਿਲੀਆਂ ਨੇ ਉਹਦੇ 'ਚ ਇਹ ਸਿਗਨੀਫਿਕੈਂਟ ਰੋਲ ਇਕਨੋਮਿਕ ਦਾ ਰਿਹਾ ਹੈ। ਦੋਵੇਂ ਪਾਸੇ ਜਿਹੜੇ ਕਾਰਪੋਰੇਟ ਨੇ ਉਹਨਾਂ ਨੂੰ ਲੱਗਾ ਕਿ ਉਹਨਾਂ ਦਾ ਜਿਹੜਾ ਬਿਜ਼ਨਸ ਹੈ ਉਹ ਬੈਟਰ ਹੋਏਗਾ, ਤੇ ਜਿਹੜੇ ਆਮ ਜਨਤਾ ਨੇ ਉਹਨਾਂ ਨੂੰ ਲੱਗਾ ਕਿ ਕੋਸਟ ਆਫ ਲਿਵਿੰਗ ਜਿਹੜੀ ਹੈ ਉਹ ਟਰੰਪ ਦੇ ਟਾਈਮ ਤੇ ਬੈਟਰ ਸੀਗੀ ਤੇ ਹੁਣ ਫਿਰ ਇੰਪਰੂਵਮੈਂਟ ਆਏਗੀ। ਦੇਖੋ ਇਹ ਬੰਦੇ 'ਚ ਕੁਆਲਿਟੀ ਹੈ ਕਿ ਇਹ ਦੋਵੇਂ ਸੈਕਸ਼ਨਸ ਦੀ ਸਪੋਰਟ ਮਿਲੇ। ਦੇਖੋ ਬੱਲੀ ਸਾਹਿਬ ਆਪਾਂ ਇੰਡੀਆ USA ਦੀ ਗੱਲ ਕਰੀਏ, ਤੁਸੀਂ ਮੈਨੂੰ ਕੈਨੇਡਾ ਵੱਲ ਲਈ ਜਾਂਦੇ ਹੋ। ਮੈਂ ਅੰਬੈਸਡਰ ਰਿਹਾ ਹਾਂ ਇੰਡੀਆ US ਦਾ। ਦੇਖੋ ਇਹ ਰਿਲੇਸ਼ਨਸ਼ਿਪ ਇੱਕ ਬੜਾ ਇੰਪੋਰਟੈਂਟ ਰਿਲੇਸ਼ਨਸ਼ਿਪ ਹੈ। ਇਹ ਸਿਰਫ ਸਟ੍ਰੈਟੇਜਿਕ ਸਾਈਡ ਤੇ ਹੀ ਨਹੀਂ, ਤੁਹਾਨੂੰ ਪਤਾ ਇਸ ਟਾਈਮ ਤੇ ਕੋ ਡਿਵੈਲਪਮੈਂਟ ਤੇ ਕੋ ਪ੍ਰੋਡਕਸ਼ਨ ਹੋ ਰਹੀ ਹੈ, ਔਰ ਜਿਹੜੇ LCA ਦੇ ਇੰਜਨ ਨੇ ਉਹ ਅਮਰੀਕਨ ਕੰਪਨੀ ਇੱਥੇ ਆ ਕੇ ਕਰੇਗੀ, ਨਾਲ IT ਡਿਜੀਟਲ ਸਟਾਰਟਅਪ ਤੇ ਸੇਮੀ ਕੰਡਕਟਰ ਦੀਆਂ। ਦੇਖੋ ਕਿੱਥੇ ਦੀ ਗੱਲ ਆਪਾਂ ਕਿੱਥੇ ਲੈ ਆਉਂਦੇ ਹਾਂ, ਤੇ ਐਨਰਜੀ ਵੱਲ ਵੀ ਬਹੁਤ ਤਕੜਾ ਟ੍ਰੇਡ ਹੈ, ਔਰ ਖਾਸ ਤੌਰ ਤੇ ਤੁਹਾਨੂੰ ਪਤਾ ਸਾਡੇ ਕਮ ਸੇ ਕਮ 275,000 ਸਟੂਡੈਂਟ ਨੇ ਉੱਥੇ, ਜਿਹਦੇ 'ਚ ਪੰਜਾਬ ਦੇ ਵੀ ਸਟੂਡੈਂਟਸ ਨੇ, ਉਹ ਸਟੈਮ ਏਰੀਆਸ 'ਚ ਨੇ, ਉਹ ਬੜੇ ਹਾਈ ਕੁਆਲਿਟੀ ਸਟੂਡੈਂਟਸ ਨੇ, ਵੈਲਿਊ ਲਿਆਉਂਦੇ ਨੇ। ਇਸ ਕਰਕੇ ਲੌਂਗ ਟਰਮ ਆਹ ਰਿਲੇਸ਼ਨਸ਼ਿਪ ਡਿਵੈਲਪ ਕਰੇਗਾ, ਤੇ ਮੈਂ ਤੁਹਾਨੂੰ ਉਸ ਸਾਈਡ ਤੇ ਲਿਜਾ ਰਿਹਾ ਜਿਹਦੇ 'ਚ ਕਿਤੇ ਜ਼ਿਆਦਾ ਡੈਪਥ ਹੈਗੀ ਹੈ। ਕਈ ਇਸ਼ੂਜ਼ ਆਉਣਗੇ, ਦੇਖੋ ਚੈਲੰਜਸ ਜ਼ਰੂਰ ਹੋਣਗੇ ਕਿਉਂਕਿ ਦੋ ਡੈਮੋਕ੍ਰੇਸੀਜ਼ ਨੇ, ਔਰ ਕੋਈ ਵੀ ਐਡਮਿਨਿਸਟ੍ਰੇਸ਼ਨ ਹੁੰਦੀ ਉਹਦੇ ਚੈਲੰਜਸ ਹੁੰਦੇ। ਇਹਦੇ 'ਚ ਟ੍ਰੇਡ ਦੇ ਚੈਲੰਜ ਆਉਣਗੇ, ਟੈਰਿਫ ਦੇ ਚੈਲੰਜ ਆਉਣਗੇ, ਇਲੀਗਲ ਮਾਈਗ੍ਰੈਂਟਸ ਦੇ ਵੀ ਚੈਲੰਜ ਆਉਣਗੇ। ਇਸ ਕਰਕੇ ਇਹ ਰਿਲੇਸ਼ਨਸ਼ਿਪ ਕਾਫੀ ਡੀਪ ਹੈ ਬੱਲੀ ਸਾਹਿਬ, ਔਰ ਇਹ ਰਿਲੇਸ਼ਨਸ਼ਿਪ ਅੱਗੇ ਵਧੇਗਾ। ਇਹ ਛੋਟੀਆਂ ਮੋਟੀਆਂ ਗੱਲਾਂ ਵਿੱਚ ਮੈਂ ਨਹੀਂ ਪੈਣਾ ਚਾਹੁੰਦਾ, ਕਿਉਂਕਿ ਇਹਦੇ 'ਤੇ ਸਪੋਕਸ ਪਰਸਨ, MEA, ਸਟੇਟ ਡਿਪਾਰਟਮੈਂਟ, ਹੋਰ ਸੰਸਥਾ ਬੋਲ ਰਹੇ ਨੇ। ਆਪਾਂ ਉਹਦੇ ਵੱਲ ਦੇਖੀਏ ਜਿਹਦੇ 'ਚ ਸਾਡੇ ਲੋਕਾਂ ਦਾ, ਔਰ ਖਾਸ ਤੌਰ 'ਤੇ ਪੰਜਾਬ ਅਤੇ ਅੰਮ੍ਰਿਤਸਰ ਦੇ ਲੋਕਾਂ ਦਾ ਭਲਾ ਹੋਏਗਾ। ਅੰਮ੍ਰਿਤਸਰ ਦੀ ਡਿਵੈਲਪਮੈਂਟ ਹੋਣੀ ਹੈ ਅਤੇ ਇਨਵੈਸਟਮੈਂਟ ਆਉਣੀਆਂ ਚਾਹੀਦੀਆਂ ਨੇ, ਪਲੱਸ ਜਿਹੜੇ ਸਾਡੇ ਉੱਥੇ ਐਗਰੀਕਲਚਰ ਅਤੇ ਇੰਡਸਟਰੀ ਪ੍ਰੋਡਕਟਸ ਨੇ, ਐਗਜਿਸਟਿੰਗ ਪ੍ਰੋਡਕਟਸ ਨੇ, ਉਹਨਾਂ ਨੂੰ ਵੀ ਬਾਹਰ ਐਕਸਪੋਰਟ ਹੋਣਾ ਚਾਹੀਦਾ ਹੈ।
मैं काफी बारी ये गल कही है, मैं दोबारा ये दोहराना है और ये प्लान मैं जितना या हारा, अगर अमृतसर का तो पंजाब का भला चाहते हैं तो सानू सारे कट्ठे होके इनकम वधानिया है ने एग्रीकल्चर सैक्टर च भी ते इंडस्ट्री च भी। और जेडी मैं गल कह रहा थी 15 तो 20 गुणे, देखो साड़ी पत्थर नाक अमृतसर दी ऑलरेडी प्रोड्यूस होंगी है, वो दुबई यूएई सऊदी अरेबिया क्यों नहीं जा सकती, सानू ओदे वाल देखने की जरूरत है। बली साहब आपा फिर जुड़ांगे, मैं तुहाडा बहुत शुक्रिया करता और तुहानू बहुत सालों तो फॉलो करता आया, ते फिर एक बारी आपा जुड़ांगे और विस्तार से इहदे बारे गल करांगे। संधु साहब, बहुत मेहरबानी, तुसी गलबात की। मैं सारे श्रोतियां दर्शकों नूं दस दिया कि तरनजीत संधू वो शख्स ने जिहड़े जदों US दे विच इह भारत दे अंबैसडर सीगे, तां जोए बाइडन ने यह कमेंट किया सी इन्हां बारे कि डिप अंबैसडर होए तां इहो जिहा होवे। ये वो शख्स ने, उन्हां ने अपना रिएक्शन दिता, अपने विचार दिते। बहुत मेहरबानी तरनजीत जी, फिर मिलांगे। बहुत मेहरबानी। बली साहब ट्रंप साहब ने भी इस तरह ही कमेंट किया थी लेकिन वो कैमरे च कैप्चर नहीं होया। सत श्री अकाल। सत श्री अकाल।